हाँ जी, अज सी संडे असी गुरुद्वारा साहब जाने गुरुद्वारा साहब तो हो के हुण असी घर आ गए बस हुण साडियां घर दियां ड्यूटी स्टार्ट ने। चाह बना लो, रोटी बना लो। अज तुहानूं दिखाइए कि हुण असी घर आके की कर रहे हैं। ओके जी, गुरुद्वारा साहब तो असी आ गए ते आके बस कोई ना कोई प्रोजैक्ट छेड़ लईदा ते इत्थे हुण सारे असी बिस्तरे वगैरह कढ रहे हैं ਜਿਹੜੇ डोनेट करने आ। इधर साडी क्लोजेट ਦੇ ਵਿੱਚ ਬਹੁਤ ਸਾਰੇ ਬਿਸਤਰੇ ਸਾਰੇ ਸੈੱਟ ਕਰਨ ਵਾਲੇ ਹੋਏ ਸੀ। ਸੋ ਅੱਜ ਦਾ ਸਾਡਾ ਪ੍ਰੋਜੈਕਟ ਸੀ ਆ ਸਾਰੇ ਬਿਸਤਰੇ ਜਿਹੜੇ ਆ ਸੈੱਟ ਕਰਕੇ ਰੱਖਣੇ, ਇਹਨਾਂ ਨੂੰ ਸਹੀ ਕਰਕੇ ਜਿਹੜੇ ਨਹੀਂ ਚਾਹੀਦੇ ਸੀ ਉਹ ਅਸੀਂ ਡੋਨੇਸ਼ਨ ਵਾਸਤੇ ਕੱਢ ਦਿੱਤੇ ਆ। ਹੁਣ ਅਸੀਂ ਥੋੜੀ ਦੇਰ ਤੱਕ ਡੋਨੇਟ ਕਰਨ ਜਾਵਾਂਗੇ ਤੇ ਬਾਕੀ ਸਾਰੇ ਇੱਧਰ ਬੈਗਸ ਦੇ ਵਿੱਚ ਸੈੱਟ ਕਰਕੇ ਰੱਖ ਦਿੱਤੇ ਆ। ਸਾਰੇ ਬਿਸਤਰੇ ਲਿਆਂਦੇ ਅਸੀਂ ਡੋਨੇਟ ਕਰਨ ਵਾਸਤੇ। ਇੱਥੇ ਗੈਸ ਕਰੋ ਪੀਜ਼ਾ ਕਿੰਨੇ ਬਣਾਇਆ ਹੈ? ये अज रूबी की दुनिया नहीं हैगी, ये रजनी की दुनिया है। रजनी बना रही है अज सारा समान। एंड वाओ लुक एट दीज मोमोज। हाँ पर किसी ने मंगनिया नहीं है साडे कोलों। रजनी नूं आके कहना नहीं कि सानू भी बना के खवा। रजनी ने सारा कुछ कला सानू ही बना के खवाना है। इधर बन रही ने टिक्कियां वैजी एंड पनीर वाली टिक्कियां ना रजनी? हाँ ऑल द वेजिटेबल्स एंड फ्रैश घर दा पनीर। इधर रजनी ने भी कुछ फिश मिक्स करके रखी है। रजनी बड़ा कुछ बना रही है अज फिर। हाँ रजनी गैस वाट मैं जिन्ना भी सारिਆਂ ਨੂੰ ਕਹਿੰਦੀ ਆ ਨਾ ਅਨਪਲੈਨਡ, ਹੁਣ ਸਾਰੇ ਮੈਨੂੰ ਮੁੜ ਕੇ ਫੋਨ ਕਰਦੇ ਆ ਕਿ ਤੁਹਾਡਾ ਪਲਾਨਡ ਕੀ ਹੁੰਦਾ। ਕੋਈ ਵੀ ਡਿਨਰ ਤੁਹਾਡਾ ਪਲਾਨਡ ਹੁੰਦਾ ਬਹੁਤ ਘੱਟ। ਅੱਜ ਅਸੀਂ ਗੁਰਦੁਆਰਾ ਸਾਹਿਬ ਤੋਂ ਆਏ ਸੀ ਐਂਡ ਰਜਨੀ ਘਰ ਆਏ ਸੀ ਅਸੀਂ ਚਾਹ ਪੀਣ ਵਾਸਤੇ ਤੇ ਫਿਰ ਇੱਥੋਂ ਚਲ ਗਈ ਮੈਂ ਆ ਨੇਲਸ ਕਰਾਉਣ ਤੇ ਨੇਲਸ ਕਰਾ ਕੇ ਰਜਨੀ ਕਹਿੰਦੀ ਕਿ ਚੱਲ ਹੁਣ ਡਿਨਰ ਇੱਧਰ ਕਰ ਲਓ ਤੇ ਬਸ ਹੁਣ ਚਲੋ ਜੀ ਇੱਥੇ ਅਸੀਂ ਬਹਿ ਗਏ ਹੁਣ ਖਾਣ ਪੀਣ। ਇਹ ਸਾਡੇ ਹੁੰਦੇ ਆ ਅਨਪਲੈਨਡ ਗੈਟ ਟੂਗੈਦਰਸ ਐਂਡ ਡਿਨਰਸ। ਰਜਨੀ ਨੇ ਘਰ ਆਪ ਫਰੈਸ਼ ਮੋਮੋਜ਼ ਬਣਾਈਆਂ ਨੇ, ਆਪ ਸਾਰੀ ਫਿਲਿੰਗ ਬਣਾ ਕੇ ਪਨੀਰ ਦੀ ਵੈਜੀ ਦੀ ਤੇ ਸਾਰੀਆਂ ਫਰੈਸ਼ ਮੋਮੋਜ਼ ਘਰ ਬਣਾਈਆਂ ਨੇ। ਸੋ ਗੁੱਡ। ਸਾਡੀ ਟਿੱਕੀਆਂ ਵੀ ਬਣ ਰਹੀਆਂ ਜਲਦੀ ਜਲਦੀ। ਇੱਧਰ ਰਜਨੀ ਦੇ ਹੱਥ ਸੜ ਰਹੇ ਹੈ। ਜਲਦੀ ਜਲਦੀ ਮੋਮੋਜ਼ ਕੱਢਦੀ ਵੀ ਹੈ। ਰਜਨੀ ਦੇ ਲੁੱਕ ਸੋ ਗੁੱਡ, ਬੜੀਆਂ ਵਧੀਆ ਲੱਗਦੀਆਂ ਪਈਆਂ ਨੇ। ਆਹ ਦੇਖੋ ਹਾਂ ਨਹੀਂ ਪਰ ਕਿੰਨੀ ਉਹਦੀ ਲੇਅਰ ਵੀ ਕਿੰਨੀ ਪਤਲੀ ਹੈ ਨਾ। ਸੋ ਗੁੱਡ। If you get the ball in the black hole, you technically the person, let's say the blue person or the yellow person threw it in there, so they would lose. Okay, let's just say. Yeah, you keep giving examples. Say what actually happens. ਦੀਦੀ ਨਾਲ ਸਮਝਾਉਂਦੀ ਵੀ ਹੈ ਕਿ ਗੇਮ ਕਿੱਦਾਂ ਖੇਡਣੀ ਹੈ ਤੇ ਇਹਨਾਂ ਕੋਲ ਐਕਸੈਪਟ ਨਹੀਂ ਹੁੰਦੀ ਵੀ। What about me? Go. Okay, go. It's done. Kaunvi, you thank God for what? Thank God ਕਹਿੰਦਾ। I'm gonna